गुर परसा
मेरे राम जी
Bye.
Thank you.
गुणगान का नाम है। कथा सुननी, कीर्तन करना ते सुनना, अरदास करनी के निरंकार के गुण गाने। तीन वारी धन गुरु ग्रंथ साहिब की बाणी अंदर सोदर का जिक्र आया है। ये शब्द तीन वार आया है। श्री जपटी साहब अंदर, सोदर हैरास साहब अंदर, ते आसा राग अंदर सारे गा रहे हैं। गावन तुदनो पौन पानी बैसंतर, गावन तुदनो इंद्र इंद्रासन बैठे देवत्या अंदर नाले, राजा धर्म द्वार। बड़ी लंबी लिस्ट है। ते खीर विच कह गए, होर केते तुदनो गावन, से मैं चितनावन, नानक क्या विचारे। कितने को गा रहे हैं? सारे ही। एक सवाल पैदा हो गया, कौन गुण क्यों गाने हैं? साडे मना अंदर जन्मां जन्मांतरां दे किले विख परे हुए ने, पाप परे हुए ने। ये मनुख जामा मिले है, इन्हां किले विखां नूं तोड़न दे लई, ये औगुणां नूं नाश करन लई। ते विधि इक्को ही है। गुण गावत तेरी उतर समैल, बिन सजाए होमें बिखफै। ज्यो ज्यो गुण गाएगा होमें सड़ेगी। भगतां ने कुछ किया? क्यों रब नूं चंगे लगते हैं? तेरे दर ते तैनू गा रहे हैं। भगत तेरा मन भावन दे, दर सोहन कीरत गावन दे, आखो वाहिगुरु तेरे दर ते तैनू गा रहे। गुण गावत गुणी समौला, एक दिन गुण गा दिया गुण रूप होके उससे भी समा जाओगे। इसलिए अज अरदास कर रहे हैं, कर कृपा गुरुदेव दयाला, गुण गावा नित स्वामी। किते साड़ी नित दी अरदास बन जाए। विसर नाही दातार अपना नाम देहे, गुण गावा दिन रात, नानक चाओ एहे। ये साड़ा चाओ बन जाए, जीवन सफल जाए। हुण गाउणे पैणगे। धन गुरु तेग बहादुर साहब सलोक महला नौवां दा आरंभ कर रहे हैं। तैनू गुण गाने लई भेजिया, तेरा फर्ज सी, जे नहीं गाए ना तेरा समा ही वेस्ट हो गया। जन्म आकार की क्यों नहीं गाए? गुण गोबिंद गायो नहीं, जिस काम लई भेजिया वो काम नहीं किया। जन्म आकार समा ही वेस्ट करके चलिया गया। गाने पैणगे, अरदास करनी पेगी। गुण गावा नित स्वामी, मेरे राम जी तू प्रभ अंतर जामी। एक बच्चे ने जन्म लिया है, जिसनु मंगना कुछ नहीं आता, ना बोलना आता, पर मां बच्चे की लोड़ समझती है, उसनु दुध पिलांदी है, जदों रोंदा है आप देंदी है दुध, क्योंकि मां नू समझ है। ते मैं कह दिया, निरंकार भी अंतर जामी है। विन बोलिया सब किस जानदा, किसे आगे कीचै अरदा। तू किवाड़ बंद करके विकार कर सकदा, कुंडे ला लेंगे, पर वो अंतर जामी उस समय भी तैनू देख रहा, उसने तैनू प्रगट कर देना, नंगा कर देना। हाजर नाजर है, हर थां ते व्यापक है। दे के वाड़ अनक पर्दे में, पर दारा संग फाके, चितर गुप्त जब लेखा मांगे, तब कौन पर्दा तेरा टाका। उसने तेनू प्रकट कर दिया, देख रहे हैं, उसने अंतर जामी समझो। सगल त्या गुर शरणी आया, राखो राखन हारे। धन गुरु गोबिंद सिंह महाराज भी गल कह गए, सगल द्वार को छाड़ के गहे हो तुहारो द्वार, मैं सारे दर छाड़ के तेरे दर ते आ गया। बाहें गही की लाज, यस गोविंद दास, तुहार आखो वाहे गुरु तेरे दर ते आया।
ਤੋ ਮੈਂ ਆਇਆ ਸ਼ਰਣੀ ਆਇਆ। ਇੱਕ ਭਰੋਸੇ ਨਾਲ ਆਇਆ, ਤੂੰ ਜ਼ਰੂਰ ਕਿਰਪਾ ਕਰੇਗਾ, ਜ਼ਰੂਰ ਕਿਰਪਾ ਕਰੇਗਾ ਹੀ ਕਰੇਗਾ, ਕਿਤੇ ਵਿਸ਼ਵਾਸ ਬਣ ਜਾਏ। ਭਰੋਸਾ ਆਇਆ, ਕਿਰਪਾ ਆਇਆ। ਜਿਉਂ ਭਾਵੈ ਤਿਉਂ ਰੱਖੋ ਸਵਾਮੀ, ਮਾਰਗ ਗੁਰ ਹੈ ਪਠਾਇਆ, ਜਿਵੇਂ ਤੈਨੂੰ ਚੰਗਾ ਲੱਗਦਾ ਮੈਨੂੰ ਰੱਖ ਲੈ। ਆਸਾ ਕਿ ਵਾਰ ਅੰਦਰ ਆਪਾਂ ਨੇਤੇ ਬਚਨ ਪੜ੍ਹਦੇ ਹਾਂ। ਜਿਉਂ ਭਾਵੈ ਤਿਉਂ ਰੱਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ, ਹਮ ਭੂਲ ਵਿਗਾੜੈ ਦਿਨਸ ਰਾਤ ਹਰ ਲਾਜ ਰਖਾਏ, ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ, ਜਨ ਨਾਨਕ ਦਾਸ ਹਰ ਕੰਡਿਆ ਹਰ ਪੈਜ ਰਖਾਏ। ਸਗਲ ਸਾਰੇ ਆਸਰੇ ਛੱਡ ਕੇ ਤਿਆਗ ਗੁਰ ਸ਼ਰਨੀ ਆਇਆ, ਪੂਰੇ ਗੁਰੂ ਦੀ ਸ਼ਰਨ ਵਿੱਚ ਆ ਗਿਆ। ਅਤੇ ਪੱਟਾ ਨੇ ਵੀ ਗੱਲ ਕਹੀ ਸੀ, ਬੜੇ ਭਟਕੇ ਅਸੀਂ, ਇੱਕ ਸਾਲ ਘੁੰਮਦੇ ਰਹੇ, ਰਹੇ ਉਹ ਸੰਤ ਹੋ ਟੋਲ ਸਾਧ ਵੋ ਤੇਰੇ ਡਿੱਠੇ, ਬੜੇ ਦੇਖੇ ਸੰਨਿਆਸੀ ਤਪਸੀ ਮੁਖੋਂ ਏ ਪੰਡਿਤ ਮਿੱਠੇ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਸੀ। ਬਰਸ ਏਕ ਹੋ ਫਿਰਿਓ ਕਿੰਨੇ ਨਾ ਪਰਚੋ ਲਾਇਓ, ਕਿਸੇ ਤੇ ਮਨ ਨਹੀਂ ਭਤੀਜਿਆ, ਇੱਕ ਸਾਲ ਘੁੰਮਦੇ ਰਹੇ, ਹਰ ਨਾਮ ਛੋੜ ਦੂਜੇ ਲੱਗੇ, ਤਿੰਨ ਕੇ ਗੁਣ ਹੋ ਕਿਆ ਕਹੂੰ। ਤਾਂ ਸਾਈਂ ਦੀ ਯਾਦ ਨਾਲ ਟੁੱਟੇ ਹੋਏ ਸਨ, ਮਾਇਆ ਦੇ ਵਿੱਚ ਸਨ। ਕਹਿਤੇ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ, ਬੜੀ ਉੱਪਰੋਂ ਚਮਕ ਮਗ ਬੜੀ ਸੀ, ਲਿਬਾਸ ਬੜੇ ਰੰਗ ਬਰੰਗੇ ਪਾਏ ਸੀ, ਵੇਸ ਬੜਾ ਸੀ, ਸੋਭਾ ਬੜੀ ਸੁਣੀ। ਕਹਿਤੇ ਕਹਿਤੇ ਸੁਣੀ ਰਹਿਤ ਕੋ ਖੁਸ਼ੀ ਨਾ, ਜਦੋਂ ਕੋਲ ਜਾ ਕੇ ਦੇਖਿਆ ਕੋਈ ਜੀਵਨ ਨਹੀਂ ਹੈ, ਕੋਈ ਕਰਨ ਵਾਲਾ ਸਿਮਰਨ ਹੈ ਹੀ ਨਹੀਂ ਕਿਸੇ ਦਾ। ਰਹਿਤ ਕੋ ਖੁਸ਼ੀ ਨਾ ਆਇਓ, ਹਰ ਨਾਮ ਛੋੜ ਦੂਜੇ ਲੱਗੇ, ਤਿੰਨ ਕੇ ਗੁਣ ਹੋ ਕਿਆ ਕਹੋ। ਗੁਰਦਈ ਮਿਲਾਇਓ ਪਿਖਿਆ, ਜਿਵ ਤੂੰ ਰੱਖੈ ਤਿਵ ਰਹੋ। ਪਿਖਿਆ ਪੱਟ ਕਹਿੰਦੇ ਪੂਰੇ ਗੁਰੂ ਦਾ ਮੇਲ ਹੋ ਗਿਆ, ਹੁਣ ਜਿਵੇਂ ਤੂੰ ਰੱਖੇਗਾ ਉਵੇਂ ਰਵਾਂਗੇ। ਸਗਲ ਤਿਆਗ ਗੁਰ ਸ਼ਰਨੀ ਆਇਆ, ਰਾਖੋ ਰਾਖਣ ਹਾਰੇ। ਅਤੇ ਅੱਗੇ ਕਹਿ ਗਏ ਜਿਤ ਤੂੰ ਲਾਵੈ ਤਿਤ ਹਮ ਲਾਗੈ। ਕਿਆ ਇਹ ਜੰਤ ਵਿਚਾਰੇ, ਇਹਨਾਂ ਜਨਤਾ ਕਹਿ ਬਸ ਕਿਛ ਨਹੀਂ, ਤੁਦ ਵੇਕੀ ਜੰਤ ਪਾਇਆ, ਇਹ ਕਿੱਥੇ ਸ਼ੰਕਾ ਪੈਦਾ ਹੋ ਗਿਆ। ਜੇ ਅਸੀਂ ਰੱਬ ਦੇ ਲਗਾਏ ਹੋਏ ਲੱਗੇ ਹਾਂ, ਫਿਰ ਸਜਾਵਾਂ ਕਿਉਂ ਮਿਲ ਰਹੀਆਂ, ਕੋਰਟਾਂ 'ਚ ਕੇਸ ਕਿਉਂ ਚੱਲ ਰਹੇ ਹਨ। ਇੱਕ ਨੁਕਤਾ ਸਮਝਣਾ ਪਏਗਾ, ਪਰਮਾਤਮਾ ਨੇ ਸਾਨੂੰ ਬਾਣੀ ਨੇ ਇੱਕ ਹਦਾਇਤ ਦਿੱਤੀ ਹੈ, ਸੱਚ ਬੋਲਣਾ, ਝੂਠ ਨਹੀਂ ਬੋਲਣਾ। ਨੇਕੀ ਕਰਨੀ ਹੈ, ਬਦੀ ਨਹੀਂ ਕਰਨੀ। ਇਹ ਸਾਨੂੰ ਗੁਰੂ ਦੀ ਮੱਤ ਦੇ ਹਦਾਇਤ ਦਿੱਤੀ ਹੈ। ਐਸਾ ਕੰਮ ਮੂਲੇ ਨਾ ਕੀਜੈ ਜੇ ਤਿਅੰਤ ਪੁੱਛੋ ਤਾਂ, ਇੱਕ ਲਕੀਰ ਖਿੱਚ ਦਿੱਤੀ। ਜਦੋਂ ਸਿੱਖ ਗੁਰਮਤ ਦੀ ਲਕੀਰ ਟੱਪੇਗਾ ਫਿਰ ਇਸਨੂੰ ਸਜ਼ਾ ਮਿਲੇਗੀ, ਫਿਰ ਇਸਨੂੰ ਦੋਸ਼ ਲੱਗੇਗਾ ਲੱਗੇਗਾ। ਵਰਤ ਹੋ ਰਿਹਾ ਹੈ, ਪਰ ਤੈਨੂੰ ਗੁਰੂ ਦੀ ਮੱਤ ਲੈ ਕੇ ਜੀਵਨ ਵਿੱਚ ਵਿਚਰਨਾ ਪਏਗਾ। ਮਾਲਕ ਨੇ ਕੰਮ ਦੇ ਦਿੱਤਾ, ਅਤੇ ਜੇ ਤਾਂ ਗੁਰੂ ਦੀ ਮਰਜ਼ੀ ਅਨੁਸਾਰ ਮਾਲਕ ਦੀ ਇੱਛਾ ਅਨੁਸਾਰ ਕੰਮ ਕਰੇਗਾ, ਮਾਲਕ ਦੀ ਖੁਸ਼ੀ ਮਿਲੇਗੀ। ਜੇ ਆਪਣੀ ਮਰਜ਼ੀ ਅਨੁਸਾਰ ਆਪਣੀ ਮੱਤ ਵਰਗ ਕੇ ਕੰਮ ਕਰੇਗਾ ਫਿਰ ਮਾਲਕ ਨਾਰਾਜ਼ ਹੋਏਗਾ, ਤੈਨੂੰ ਸਜ਼ਾ ਮਿਲੇਗੀ। ਇਹ ਨੁਕਤਾ ਬੜਾ ਵੱਡਾ ਜੀ, ਸਜ਼ਾਵਾਂ ਇਸ ਕਰਕੇ ਮਿਲ ਰਹੀਆਂ ਕਿਉਂਕਿ ਦੋਸ਼ੀ ਮੈਂ ਖੁਦ ਹਾਂ, ਗਲਤੀਆਂ ਮੈਂ ਖੁਦ ਕਰ ਰਿਹਾ, ਮੈਂ ਝੂਠ ਵੀ ਬੋਲਦਾ, ਨਿੰਦਿਆ ਵੀ ਕਰ ਰਿਹਾ, ਈਰਖਾ ਵੀ ਕਰ ਰਿਹਾ, ਦੂਸਰੇ ਦਾ ਬੁਰਾ ਵੀ ਮੰਗਦਾ, ਵਿਕਾਰਾਂ ਵਾਲੀ ਦ੍ਰਿਸ਼ਟੀ ਵੀ ਹੈ ਮੇਰੀ, ਅਤੇ ਗੁਰੂ ਮੈਨੂੰ ਮਨਾ ਕਰ ਰਹੇ ਨੇ। ਸਭ ਕੁਛ ਆਪਣੀ ਮਰਜ਼ੀ ਹੈ, ਆਪਣਾ ਸੁਭਾਅ ਹੈ, ਸਜ਼ਾ ਮੈਨੂੰ ਭੁਗਤਣੀ ਪਏਗੀ। ਜਿਤ ਤੁਮ ਲਾਵੋ ਤਿਤ ਹਮ ਲਾਗੈ, ਕਿਆ ਇਹ ਜੰਤ ਵਿਚਾਰੇ ਭੁੱਲ ਕੇ ਵੀ ਗਲਤੀ ਨਾ ਕਰੀ, ਗੁਰਮਤਿ ਦੀ ਲਕੀਰ ਨਾ ਟੱਪੀ, ਗੁਰੂ ਦੇ ਦਾਇਰੇ ਵਿੱਚ ਨਹੀਂ, ਤੈਨੂੰ ਦੁੱਖ ਨਹੀਂ ਆਏਗਾ। ਅਤੇ ਅੱਗੇ ਸਮਝਾ ਗਏ ਆਠ ਪਹਿਰ ਪ੍ਰਭ ਆਪਣਾ ਧਿਆਈ ਹੈ, ਇਹ ਕੰਮ ਜੇ ਅਸੀਂ ਕਰਨ ਆਏ ਹਾਂ, ਅੱਠੇ ਪਹਿਰ ਉਸਨੂੰ ਯਾਦ ਕਰਨਾ, ਉਸ ਦੀ ਧਿਆਨ ਵਿੱਚ ਯਾਦ ਵਿੱਚ ਕੀ ਹੋਏਗਾ, ਗੁਰਪ੍ਰਸਾਦ ਪਾਉ ਤਰੀ ਹੈ। ਅੱਜ ਹਰ ਮਨੁੱਖ ਭੈ ਪੀਤ ਜੇ ਰੋਡ 'ਤੇ ਜਾ ਰਿਹਾ, ਕਿਤੇ ਐਕਸੀਡੈਂਟ ਨਾ ਹੋ ਜਾਵੇ, ਮੇਰੀ ਮੌਤ ਨਾ ਹੋ ਜਾਵੇ,
ਅਜੇ ਦੁੱਖ ਆਇਆ ਨਹੀਂ, ਦੁੱਖ ਦਾ ਡਰ ਹੈ। ਜੇ ਤਮਾਮ ਦੁੱਖਾਂ ਤੋਂ ਬਚਣਾ ਚਾਹੁੰਦਾ ਫਿਰ ਇੱਕ ਨੁਕਤਾ ਦੇ, ਨਿਰਭਉ ਜਪੈ ਸਗਲ ਭਉ ਮਿਟੈ। ਤੂੰ ਨਿਰਭਉ ਨੂੰ ਜਪਣਾ ਸ਼ੁਰੂ ਕਰ ਦੇ, ਤੇਰੇ ਸਾਰੇ ਡਰ ਚਲੇ ਜਾਣਗੇ, ਕੋਈ ਡਰ ਨਹੀਂ ਰਹੇਗਾ। ਗੁਰਪ੍ਰਸਾਦ ਭਉ ਤਰੀ ਹੈ, ਭਉ ਸਾਗਰ ਵੀ ਪਾਰ ਹੋਣਾ ਚਾਹੁੰਦਾ ਫਿਰ ਗੁਣ ਗਾਉਣੇ ਪੈਣਗੇ। ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ, ਜਿਹੜੇ ਸਿਫਤ ਕਰਨਗੇ ਉਸਨੂੰ ਵੱਡਾ ਵੱਡਾ ਆਖਣਗੇ, ਉਸਦੀ ਵਡਿਆਈ ਕਰਨਗੇ। ਜਿਉਂ ਜਿਉਂ ਵਡਿਆਈ ਕੀਰਤੀ ਕਰਦੇ ਜਾਓਗੇ ਭਵ ਸਾਗਰ ਤੋਂ ਪਾਰ ਹੁੰਦੇ ਜਾਓਗੇ। ਆਪ ਤਿਆਗ ਹੋਈ ਹੈ ਸਭ ਰੇਣਾ, ਜੀਵਤਿਆਂ ਉਮਰੀਆ ਇਹ ਹੈ ਜਿਉਂਦਿਆਂ ਮਰਨਾ, ਕਿਤੇ ਆਪਾਂ ਮਿਟ ਜਾਏ ਮਨ ਕਰਕੇ ਸਾਰਿਆਂ ਦੀ ਚਰਨਾਂ ਦੀ ਧੂੜ ਬਣ ਜਾਓ। ਰੱਬ ਕਿੱਥੇ ਮਿਲਦਾ? ਆਪ ਗਵਾਈ ਹੈ ਤਾਂ ਸ਼ਹ ਪਾਈ ਹੈ ਔਰ ਕੈਸੀ ਚਤਰਾਈ। ਗਿਆਨ ਤਾਂ ਇੰਨਾ ਹੀ ਲੈਣਾ ਸੀ, ਸ਼ਬਦ ਦੀ ਕਮਾਈ ਕਰਦਿਆਂ ਮੈਂ ਅਤੇ ਮੇਰੀ ਮਿਟ ਜਾਂਦੀ, ਮੈਂ ਕੁਛ ਵੀ ਨਹੀਂ ਹਾਂ, ਮੇਰੇ ਅੰਦਰ ਕੋਈ ਤਾਕਤ ਨਹੀਂ ਹੈ, ਮੇਰੇ ਅੰਦਰ ਕੋਈ ਗੁਣ ਨਹੀਂ ਹੈ। ਬਸ ਕਿਤੇ ਨੁਕਤਾ ਪਕੜ ਵਿੱਚ ਆ ਜਾਂਦਾ ਸੀ, ਅਸੀਂ ਟਿਕ ਸਕਦੇ। ਆਪ ਗਵਾਈ ਹੈ ਸਾਰਿਆਂ ਦੀ ਚਰਨਾਂ ਦੀ ਧੂੜ ਬਣ। ਜੇ ਉਸਦੀ ਨਜ਼ਰ ਚਾਹੁੰਦਾ ਤੇਰੇ 'ਤੇ ਕਿਰਪਾ ਹੋ ਜਾਏ, ਫਿਰ ਕਦੇ ਮਾਣ ਨਾ ਕਰੀ ਗੁਣਾਂ ਦਾ। ਮਾਨ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਉਸਦੀ ਰਜਾ ਵਿੱਚ ਆਪ ਤਿਆਗ ਹੋਈਐ ਸਭ ਰੇਣਾ, ਜੀਵਤਿਆਂ ਇਹ ਮਰੀਐ ਇਹ ਹੈ ਜਿਉਂਦਿਆਂ ਮਰ ਜਾਣਾ। ਅਤੇ ਜਨਮ ਕਿਹਨਾਂ ਦਾ ਸਫਲ ਹੋਏਗਾ? ਜਿਹਨਾਂ ਸੰਗਤ ਵਿੱਚ ਆ ਕੇ ਜਪਿਆ। ਸਫਲ ਜਨਮ ਤਿਸਕਾ ਜਗ ਪੀਤਰ, ਸਾਧ ਸੰਗ ਨੌ ਜਾਪੈ ਆਖੋ ਵਾਹਿਗੁਰੂ। ਉਹ ਫਿਰ ਅਗਲੇ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸੇ ਅਵਸਥਾ ਨੂੰ ਅੱਗੇ ਤੋਰ ਰਹੇ ਨੇ। ਮੈਂ ਸਿਮਰਨ ਕਰ ਕਰਕੇ ਸੁੱਖ ਪਾ ਰਿਹਾ, ਕਿਤਨਾ ਕੁ ਸੁੱਖ ਮਿਲਿਆ ਦੱਸਿਆ ਨਹੀਂ ਜਾ ਸਕਦਾ। ਉਹ ਪਹਿਲਾਂ ਪਿਆਰ ਨਾਲ ਸ਼ਬਦ ਪੜ੍ਹੀਏ। ਸਿਮਰੋ ਸਿਮਰ ਸਿਮਰ ਸੁੱਖ ਪਾਵੋ, ਸਾਸ ਸਾਸ ਸੰਭਾਲੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ।
Simran, Simran.
Simran, simran,
ਸਾਸ ਸਮਾਲੇ ਸਿਮਰ ਸੁਖ ਪਾਵਾਂ ਪਰਮੇਸ਼ਰ ਦਾ ਨਾਮ ਜਪ ਜਪ ਕੇ ਮੈਂ ਸੁਖ ਪਾ ਰਿਹਾ। ਜਦੋਂ ਪਿਰਥੀ ਨੇ ਅੰਮ੍ਰਿਤਸਰ ਸ਼ਹਿਰ ਦੇ ਬਾਹਰ ਰੋਕਾਂ ਲਾਈਆਂ, ਆਪ ਗੁਰੂ ਬਣ ਬੈਠਾ, ਸਾਰੀ ਰਸਦ ਮੇਰੇ ਕੋਲ ਜਮ੍ਹਾਂ ਕਰਾਓ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਰਸਦ ਨਾ ਜਾਏ। ਭਾਈ ਗੁਰਦਾਸ ਜੀ ਆਗਰੇ ਤੋਂ ਅੰਮ੍ਰਿਤਸਰ ਆ ਰਹੇ ਸਨ। ਸ਼ਾਮ ਪੈ ਗਈ ਜਦੋਂ ਬਿਆਸਾ ਪਹੁੰਚੇ, ਮਲਾਹਾਂ ਨੇ ਕਹਿ ਦਿੱਤਾ ਇਸ ਸਮੇਂ ਬੇੜੀ ਨਹੀਂ ਪਾਈ ਜਾ ਸਕਦੀ, ਬਹੁਤ ਪਾਣੀ ਚੜ੍ਹਿਆ ਹੈ। ਇੱਕ ਸਿੱਖ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਅੰਮ੍ਰਿਤਸਰ ਤੋਂ ਦਰਸ਼ਨ ਕਰਕੇ ਆ ਰਿਹਾ ਹੈ, ਕੁਛ ਗੁਣਗੁਣਾ ਰਿਹਾ ਹੈ। ਜਦੋਂ ਪੁੱਛਿਆ ਭਾਈ ਗੁਰਦਾਸ ਜੀ ਨੇ ਕੀ ਗੁਣਗੁਣਾ ਰਹੇ ਹੈ, ਕਹਿਣ ਲੱਗਿਆ ਇੱਕ ਬੋਲ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਚੋਂ ਸੁਣਿਆ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸ਼ਕਰ ਨਹੀਂ ਲੇਵੈ ਪਾਹੇ ਨਾ ਸਾਕੈ ਜਾਲੇ। ਗੁਰੂ ਦਾ ਬਚਨ ਜਿੰਦ ਦੇ ਨਾਲ ਨਿਭਦਾ ਹੈ, ਪਾਣੀ ਡੋਬ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ। ਭਾਈ ਗੁਰਦਾਸ ਕਹਿੰਦੇ ਸੁਨੇਹਾ ਆ ਗਿਆ। ਸਿੱਖ ਸੰਗਤਾਂ ਨੂੰ ਕਹਿਣ ਲੱਗੇ ਸਿਰਾਂ ਦੇ ਉੱਤੇ ਗੱਠੜੀਆਂ ਬੰਨ ਲਓ, ਇਹ ਪੰਗਤੀ ਹਿਰਦੇ 'ਚ ਵਸਾ ਕੇ ਬਿਆਸਾ ਵਿੱਚ ਤੁਰ ਕੇ ਪਾਰ ਹੋ ਗਏ। ਸੱਚੀ ਘਟਨਾ ਜੀ, ਕਿਤੇ ਵਿਸ਼ਵਾਸ ਬਣ ਜਾਏ। ਜਦੋਂ ਅੰਮ੍ਰਿਤਸਰ ਪਹੁੰਚੇ ਭਾਈ ਗੁਰਦਾਸ ਜੀ ਆਪਣੀ ਭੈਣ ਬੀਬੀ ਭਾਨੀ ਨੂੰ ਮਿਲੇ। ਉਸਨੇ ਥਾਲੀ ਦੇ ਵਿੱਚ ਛੋਲਿਆਂ ਦੀ ਮੁੱਠ ਅਤੇ ਪਾਣੀ ਦਾ ਗਲਾਸ ਅੱਗੇ ਰੱਖਿਆ। ਪੁੱਛਿਆ ਭਾਈ ਗੁਰਦਾਸ ਜੀ ਨੇ ਲੰਗਰ ਵਿੱਚ ਇਹੋ ਕੁਛ ਵਰਤ ਰਿਹਾ, ਕਹਿਣ ਲੱਗੇ ਹਾਂ ਪਿਰਥੀਏ ਨੇ ਬਾਹਰ ਰੋਕਾਂ ਲਾਈਆਂ ਹੋਈਆਂ, ਰਸ਼ ਨਹੀਂ ਆ ਰਿਹਾ। ਜਦੋਂ ਸਤਿਗੁਰਾਂ ਨੇ ਦਰਸ਼ਨ ਕੀਤੇ ਤਾਂ ਸਤਿਗੁਰਾਂ ਨੇ ਉੱਥੇ ਸ਼ਬਦ ਉਚਾਰਿਆ ਜੋ ਆਪਾਂ ਪੜ੍ਹਿਆ, ਰੁੱਖੋ ਭੋਜਨ ਭੂਮ ਸੈਨ, ਰੁੱਖਾ ਭੋਜਨ ਹੈ, ਜ਼ਮੀਨ 'ਤੇ ਕੱਪੜਾ ਤੱਕ ਨਹੀਂ ਛੱਡਿਆ ਪਿਰਥੀ ਨੇ। ਸਖੀ ਪ੍ਰਿਆ ਸੰਗ ਸੂਖ ਬਿਹਾਰ, ਪਿਆਰੇ ਦੀ ਯਾਦ ਕਰਕੇ ਸੋਖੀ ਸੁੱਖ ਹੈ। ਉੱਥੇ ਸ਼ਬਦ ਪੜ੍ਹਿਆ ਸਤਿਗੁਰ ਅਰਜਨ ਦੇਵ ਜੀ ਨੇ, ਸਿਮਰੋ ਸਿਮਰ ਸਿਮਰ ਸੁੱਖ ਪਾਓ, ਕਿਤਨਾ ਕੁ ਸੁੱਖ ਹੈ। ਅਤੇ ਸਾਨੂੰ ਹੁਕਮ ਜੇ ਸਾਸ ਸਾਸ ਸੰਭਾਲੇ, ਉਠਤ ਬੈਠਤ ਸੋਵਤ ਆਈ ਹੈ, ਮਾਰਗ ਚਲਤ ਹਰੇ ਹਰ ਗਾਈ ਹੈ, ਸਿੱਖ ਲਈ ਹੁਕਮ ਜੇ ਕਾਰਜ ਕਾਮ ਬਾਟ ਕਾਰਜ ਪੀਜੈ, ਗੁਰਪ੍ਰਸਾਦ ਹਰ ਅੰਮ੍ਰਿਤ ਪੀਜੈ। ਰਾਏ ਪੈਂਡੇ ਜਾਂਦੇ ਹਾਂ, ਕੰਮ ਕਰਦੇ ਹਾਂ, ਸਿੱਖ ਨੇ ਕੇਵਲ ਵਾਹਿਗੁਰੂ ਜਪਣਾ, ਕੇਵਲ ਵਾਹਿਗੁਰੂ, ਫਿਰ ਜੀਵਨ ਸਫਲ ਹੋਏਗਾ। ਇਹ ਲੋਕ ਪ੍ਰਲੋਕ ਸੰਗ ਸਹਾਈ, ਇਹ ਸਿਮਰਨ ਇਸ ਲੋਕ ਵਿੱਚ ਵੀ ਅਤੇ ਪ੍ਰਲੋਕ ਵਿੱਚ ਤੁਹਾਡੇ ਨਾਲ ਜਾਏਗਾ। ਇਹ ਤੁੱਕਾਂ ਪੜ੍ਹਦੇ ਹੋ ਨਾ ਕਈ ਵਾਰ, ਸਤਿ ਸ਼੍ਰੀ ਅਕਾਲ, ਜੈ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਊਹਾਂ ਨਾਮ ਤੇਰਾ ਸੰਗ ਸਹਾਈ। ਜਿੰਦ 'ਤੇ ਚੜ੍ਹਿਆ ਹੋਇਆ ਨਾਮ ਇਹ ਤੇਰੇ ਨਾਲ ਜਾਏਗਾ, ਸਰੀਰ ਅੱਗ ਵੀ ਸੜ ਜਾਏਗਾ ਪਰ ਜਪਿਆ ਨਾਮ ਨਾਲ ਜਾਏਗਾ। ਇਹ ਲੋਕ ਪ੍ਰਲੋਕ ਸੰਗ ਸਹਾਈ, ਜੇ ਪੈਡੇ ਮਹਾਂ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਅੱਗੇ ਬੜਾ ਹਨੇਰਾ ਜੇ, ਅਤੇ ਜਪਿਆ ਹੋਇਆ ਨਾਮ ਦੀਵਾ ਬਣ ਕੇ ਤੈਨੂੰ ਰੋਸ਼ਨੀ ਦੇਵੇਗਾ। ਇਹ ਲੋਕ ਪ੍ਰਲੋਕ ਸੰਗ ਸਹਾਈ, ਜਤ ਘੱਟ ਮੋਹੇ ਰਖਵਾਲੇ, ਤੇਰੀ ਰੱਖਿਆ ਹੋਏਗੀ।
ਅਤੇ ਰੱਖਿਆ ਲਈ ਆਪਾਂ ਕੀ ਕਰਦੇ ਹਾਂ, ਸਰਕਾਰਾਂ ਚੌਂਕੀ ਬਿਠਾਉਂਦੀਆਂ ਨੇ, ਪੁਲਿਸ ਬੈਠਦੀਆਂ ਨੇ ਚੌਂਕੀ, ਕਿਤੇ ਤੂੰ ਵੀ ਘਰ ਵਿੱਚ ਔਖਾ ਸਮਾਂ ਆਵੇ ਨਾ, ਉਤਰਾਅ ਚੜਾਵੇ, ਕਦੇ ਦੁੱਖ ਆ ਜਾਏ। ਅਸੀਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਸਿਆਣਿਆਂ ਕੋਲ, ਤਾਂਤਰਿਕਾਂ ਕੋਲ ਧਾਗੇ ਤਵੀਤ ਲੈਣ ਤੁਰ ਪਏ। ਕੋਈ ਹਥੌੜਾ ਕਰਾ ਰਿਹਾ, ਕੋਈ ਮੜੀਆਂ ਮਸਾਣਾਂ ਅਤੇ ਕਬਰਾਂ ਤਾਂ ਜਾ ਕੇ ਮੱਥੇ ਟੇਕ ਰਿਹਾ। ਧੰਨ ਧੰਨ ਬਾਬਾ ਅਤਰ ਸਿੰਘ ਮਸਤਾਣੇ ਸਾਹਿਬ ਵਾਲੇ, ਜਿਨ੍ਹਾਂ ਦੀ ਯਾਦ ਦੇ ਸਮਾਗਮ ਨੇ, ਦਾਸ ਨੇ ਉਹਨਾਂ ਦੀ ਜੀਵਨ ਕਥਾ ਪੜ੍ਹੀ ਅਤੇ ਉਹਨਾਂ ਨੇ ਆਪਣੀਆਂ ਵਿਚਾਰਾਂ ਵਿੱਚ ਵਾਰ ਵਾਰ ਇਹ ਗੱਲ ਕਹੀ, ਕੇਵਲ ਸ਼ਬਦ ਦੀ ਟੇਕ ਲੈਣੀ, ਜੇ ਗੁਰਬਾਣੀ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ, ਕਿਤੇ ਨਹੀਂ ਜਾਣਾ। ਸ਼ਬਦ ਦੀ ਟੇਕ, ਕੋਈ ਦੁੱਖ ਆ ਜਾਏ, ਕੋਈ ਔਖਾ ਸਮਾਂ ਆ ਜਾਏ, ਬਾਣੀ ਨੂੰ ਨਾ ਛੱਡਣਾ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਪਾਗਾ। ਜਮ ਤਾਂ ਸ਼ਰਮ ਦਾ ਮਾਰਦਾ ਦੌੜ ਜਾਏਗਾ, ਜਿੱਥੇ ਸ਼ਬਦ ਦੀ ਚੌਂਕੀ ਹੋਏਗੀ। ਤਾਤੀ ਵਾਹ ਨਾ ਲਾ ਗਈ, ਪਾਰ ਬ੍ਰਹਮ ਸ਼ਰਨ ਆਈ। ਜਿਹੜੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਏ, ਤੱਤੀ ਵਾਹ ਦਾ ਬੁੱਲਾ ਵੀ ਨਹੀਂ ਆਏਗਾ। ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲਗੇ ਨਾ ਪਾਈ। ਅਸੀਂ ਰਾਮ ਦੀ ਕਾਰ ਖਿੱਚੀਏ, ਸ਼ਬਦ ਦੀ ਕਾਰ ਨਹੀਂ ਕਾਏ, ਦੁੱਖ ਆਏਗਾ। ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਪਸ਼ਟ ਸ਼ਬਦਾਂ 'ਚ ਗੱਲ ਕਹੀ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੀਓ ਮੈਂ ਸਾਰਾ। ਇਹ ਸੱਤਾਂ ਬਾਣੀਆਂ ਦਾ ਨਿਤਨੇਮ ਕਰੇ ਰੋਜ਼ਾਨਾ, ਅੰਮ੍ਰਿਤ ਵੇਲੇ ਉੱਠ ਕੇ ਚਾਹੇ ਅੱਧਾ ਘੰਟਾ ਵਾਹਿਗੁਰੂ ਜਪੇ, ਮੂਲ ਮੰਤਰ ਕਰੇ, ਪੰਜ ਕਕਾਰਾਂ ਦਾ ਧਾਰਨੀ ਹੋਵੇ, ਚਾਰ ਬਜਰ ਕਰੈਤਾਂ ਤੋਂ ਬਚੇ, ਇਹ ਹੈ ਨਿਆਰਾਪਨ। ਮੈਂ ਸਾਰਾ ਬਲ, ਸਾਰਾ ਤਾਣ, ਸਾਰੀਆਂ ਸ਼ਕਤੀਆਂ ਉਸ ਸਿੱਖ ਦੀ ਝੋਲੀ 'ਚ ਪਾ ਦਿਆਂਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੀਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਇਹ ਬੜੀਆਂ ਮਸਾਣਾਂ ਕਬਰਾਂ 'ਤੇ ਜਾਏਗਾ, ਸਿਆਣਿਆਂ ਕੋਲ ਤਾਗੇ ਤਵੀਤ ਲੈਣ ਜਾਏਗਾ, ਇਹ ਹੈ ਵਿਪਰਨ ਕੀ ਰੀਤ। ਅੰਮ੍ਰਿਤ ਵੇਲਾ ਨਹੀਂ ਸੰਭਾਲੇਗਾ, ਪੰਜਾਂ ਕਕਾਰਾਂ ਦਾ ਧਾਰਨੀ ਨਹੀਂ ਹੋਏਗਾ, ਮਨ ਮਤੀਆ ਹੋਏਗਾ, ਮੇਰਾ ਕੁਛ ਨਹੀਂ ਲੱਗਦਾ ਹੈ। ਜਦੋਂ ਵੀ ਇਹ ਗੁਰਮਤ ਦੀ ਲਕੀਰ ਟੱਪੇਗਾ, ਮੇਰਾ ਇਸ 'ਤੇ ਕੋਈ ਵਿਸ਼ਵਾਸ ਨਹੀਂ ਰਹਿਣਾ। ਅੱਜ ਘਰਾਂ 'ਚ ਕਿਉਂ ਦੁੱਖ ਸੁੱਖ ਆ ਰਹੇ ਨੇ? ਕਿਸੇ ਨੂੰ ਫੂਲ ਚੰਬੜਿਆ ਹੋਇਆ, ਕਿਸੇ ਦੇ ਸਿਰ 'ਤੇ ਭਾਰ ਪੈ ਰਿਹਾ, ਕੋਈ ਕਹਿੰਦਾ ਜੀ ਮੈਨੂੰ ਫਲਾਣੇ ਨੇ ਡੱਗਿਆ ਹੋਇਆ, ਅਵਸ ਵਿੱਚ ਕਰ ਲਿਆ। ਇਸੇ ਕਰਕੇ ਸਾਡਾ ਸਿਮਰਨ ਘੱਟ ਗਿਆ, ਨਿਤਨੇਮ ਪੂਰਾ ਨਹੀਂ ਹੈ। ਇਹ ਚੀਜ਼ਾਂ ਆਉਣਗੀਆਂ, ਤੁਹਾਡੇ 'ਤੇ ਭਾਰ ਪੈਣਗੇ। ਅਤੇ ਗੁਰੂ ਕਿਰਪਾ ਕਰੇ, ਅਸੀਂ ਗੁਰਮਤ ਦੀ ਲਕੀਰ ਨਾ ਟੱਪੀਏ। ਕੱਲ੍ਹ ਠੀਕ 10 ਵਜੇ ਇਸ ਸਥਾਨ 'ਤੇ ਅੰਮ੍ਰਿਤ ਸੰਚਾਰ ਹੋਣੇ ਹਨ, ਅਤੇ ਜੇ ਸਾਰੀ ਸੰਗਤ ਵਿੱਚ ਇੱਕ ਵੀ ਨਿਗੋਰਾ ਬੈਠਾ ਮਾਈਕ 'ਤੇ, ਜਿੱਥੇ ਜਿੱਥੇ ਟੀਵੀ ਚੈਨਲਾਂ ਰਾਹੀਂ ਇਹ ਪ੍ਰੋਗਰਾਮ ਟੈਲੀਕਾਸਟ ਕੀਤਾ ਜਾ ਰਿਹਾ, ਘਰਾਂ 'ਚ ਬੈਠ ਕੇ ਜਿੱਥੇ ਵੀ ਆਵਾਜ਼ ਆ ਰਹੀ ਹੈ, ਅਰਦਾਸ ਕਹੇਗਾ, ਸਾਰੇ ਕੇਸੀ ਇਸ਼ਨਾਨ ਕਰਕੇ ਕੱਲ੍ਹ 10 ਵਜੇ ਇੱਥੇ ਪਹੁੰਚਣਾ ਹੈ, ਗੁਰੂ ਵਾਲੇ ਬਣਨਾ। ਇਹ ਹੈ ਆਉਟਪੁੱਟ, ਸਮਾਗਮ ਦਾ ਰਿਜ਼ਲਟ ਕੀ ਹੈ। ਅਸੀਂ ਜੋ 2 ਦਿਨਾਂ ਤੋਂ ਸੁਣਿਆ, 40 ਸਾਲਾਂ ਤੋਂ, 50 ਸਾਲਾਂ ਤੋਂ ਸੁਣ ਰਹੇ ਹਾਂ, ਪੀਵੋ ਪਹੁਲ ਖੰਡੇ ਤਾਰ ਹੋਏ ਜਨਮ ਸੁਹੇਲਾ, ਪ੍ਰਥਮ ਰਹਿਤ ਜੇ ਜਾਨ, ਖੰਡੇ ਕੀ ਪਹੁਲ ਛਕੈ, ਇੱਥੋਂ ਜੀਵਨ ਆਰੰਭ ਹੋਣਾ। ਅਤੇ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ 5 ਕਕਾਰ ਪਿਆਰੇ ਲੱਗੇ ਨੇ, 5 ਨਿਸ਼ਾਨੀਆਂ, ਉਹਨਾਂ ਖੁਦ ਅੰਮ੍ਰਿਤ ਛਕਿਆ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਫਿਰ ਤੂੰ ਕੀ ਸੋਚ ਰਿਹਾ? ਦੌੜ ਕੇ ਗੁਰੂ ਦੇ ਦਰ 'ਤੇ ਆ, ਮੈਂ ਹੁਣ ਨਿਗੋਰਾ ਨਹੀਂ ਰਵਾਂਗਾ, ਹੁਣ ਮੈਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਲੈ ਕੇ ਰਹਾਂਗਾ। ਗੁਰੂ ਕਿਰਪਾ ਕਰੇ, ਕੱਲ੍ਹ ਵੀ 11 ਤੋਂ 12 ਵਜੇ ਤੱਕ ਇਸ ਪਾਵਨ ਅਸਥਾਨ 'ਤੇ ਜੋ ਗੁਰਮੁਖਾਂ ਨੇ ਹੁਕਮ ਲਾਇਆ ਹੈ, ਆਪ ਜੀ ਦੇ ਚਰਨਾਂ ਦੇ ਜੋੜੇ ਚਾੜਨ ਦੀ ਸੇਵਾ ਸਤਿਗੁਰੂ ਆਪ ਤੋਂ ਉੱਠ ਕੇ ਲੈ ਲੈਣ, ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਸ਼ਬਦ ਕੀਰਤਨ ਕਰਦੇ ਹਾਂ, ਹਜ਼ੂਰੀ ਅੰਦਰ ਸੇਵਾ ਨਿਭਾਉਂਦੇ ਹਾਂ, ਨਾਚੀ ਸੇਵਕਾਂ ਪਾਸੋਂ ਹੋਈਆਂ ਫੁੱਲਾਂ ਦੀ ਖੰਮਾ ਅੱਗੇ ਵਾਸਤੇ ਸ਼ੀਸ਼ ਬਖਸ਼ਣੀ, ਗੁਰੂ ਦੀ ਮੱਤ 'ਤੇ ਨਜ਼ਰ ਕਰਕੇ ਸੇਵਾ ਹੋ ਸਕੇ, ਕਿ ਗੁਰਮੁਖ ਪਿਆਰੇ ਸ਼ਬਦ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਪੇਟਾ ਕਰਕੇ ਸਤਿਗੁਰੂ ਸਾਰਿਆਂ ਨੂੰ ਨਾਮਦਾਨ ਬਖਸ਼ਣ। ਇਹ ਸਾਰੀ ਸੇਵਾ 1-1 ਪੈਸਾ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਵੱਲੋਂ ਚੰਡੀਗੜ੍ਹ ਦੇ ਨਜ਼ਦੀਕ ਸੋਹਾਣਾ ਵਿਖੇ ਜੋ 200 ਬੈੱਡ ਦਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਆਈ ਹਸਪਤਾਲ ਆਰੰਭ ਕੀਤਾ ਸੀ, ਅੱਜ ਗੁਰੂ ਕਿਰਪਾ ਨਾਲ ਆਪ ਸੰਗਤਾਂ ਦੇ ਪਿਆਰ ਸਹਿਯੋਗ ਸਦਕਾ ਸੁਪਰ ਸਪੈਸ਼ਲਿਟੀ ਹੋਸਪਿਟਲ ਬਣ ਚੁੱਕਿਆ।
ਖੰਨਾ, ਸਰਹੰਦ, ਰੋਪੜ ਅਤੇ ਲੁਧਿਆਣਾ ਵਿਖੇ ਚਾਰ ਹੋਰ ਹਸਪਤਾਲ ਇੱਕੋ ਹੀ ਪੈਟਰਨ 'ਤੇ ਸੇਵਾ ਨਿਭਾ ਰਹੇ ਨੇ, ਜੋ ਭਾਈ ਸਾਹਿਬ ਨੇ ਸਾਨੂੰ ਏਮ ਦਿੱਤਾ। ਜਿਹੜੇ ਅਦਾ ਕਰ ਸਕਦੇ ਨੇ ਜ਼ਰੂਰ ਅਦਾ ਕਰਨ। ਜਿਹੜੇ ਗਰੀਬ ਅਤੇ ਲੋੜਵੰਦ ਮਰੀਜ਼ ਅੱਜ ਬੜੇ ਬੜੇ ਹਸਪਤਾਲਾਂ 'ਚ ਬੜੇ ਮਹਿੰਗੇ ਇਲਾਜ ਹੋ ਰਹੇ ਨੇ, ਕਮਰਸ਼ੀਅਲਾਈਜ਼ ਸਿਸਟਮ ਜੇ, ਉਹ ਇਸ ਹਸਪਤਾਲ ਪਿੱਛੇ ਉਹਨਾਂ ਨੂੰ ਰੀਜ਼ਨੇਬਲ ਰੇਟ 'ਤੇ 40% ਘੱਟ ਕੀਮਤਾਂ ਦਿੱਤੀਆਂ ਜਾ ਰਹੀਆਂ ਅਤੇ ਉਸੇ ਸਟੈਂਡਰਡ ਦੇ ਨਾਲ ਉਸੇ ਪੈਟਰਨ ਦੇ ਉੱਤੇ ਜੋ ਹੋਲਟੀ ਦੇ ਵਿੱਚ, ਮੈਕਸ ਵਿੱਚ, ਅਪੋਲੋ ਵਿੱਚ, ਬੜੇ ਬੜੇ ਹਸਪਤਾਲਾਂ ਦੇ ਵਿੱਚ ਜਿਸ ਸਟੈਂਡਰਡ ਨੂੰ ਮੇਨਟੇਨ ਕਰਦੇ ਇਲਾਜ ਕੀਤਾ ਜਾਂਦਾ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ। ਕਿਤੇ ਆਪ ਜੀ ਉੱਥੇ ਆ ਕੇ ਦੇਖੋ, ਗਰੀਬਾਂ ਲਈ ਫਰੀ OPD ਹੈ, ਫਰੀ ਦਵਾਈਆਂ ਦਿੱਤੀਆਂ ਜਾਂਦੀਆਂ ਨੇ। 5 ਹਸਪਤਾਲਾਂ ਵਿੱਚ ਇੱਕੋ ਹੀ ਪੈਟਰਨ 'ਤੇ ਸੇਵਾ ਹੁੰਦੀ ਹੈ, ਚਾਹੇ ਬਾਈਪਾਸ ਸਰਜਰੀ ਕਰਨੀ ਹੈ, ਚਾਹੇ ਗੋਡੇ ਬਦਲਣੇ ਹਨ, ਹਰ ਬਿਮਾਰੀ ਦਾ ਇਲਾਜ ਇੱਕੋ ਛੱਤ ਹੇਠਾਂ ਹੁੰਦਾ। ਗਰੀਬਾਂ ਲਈ ਫਰੀ ਚੈਰਿਟੀ 'ਤੇ ਬਸ ਟੇਬਲ ਲੱਗਿਆ, ਵੀਰ ਜੀ ਆਪ ਜੀ ਦੀ ਸੇਵਾ 'ਚ ਬੈਠੇ ਹਨ। ਜੋ ਵੀ ਆਪ ਦਸਵੰਧ ਵਿੱਚੋਂ ਮਾਇਆ ਦੇ ਕੇ ਜਾਓਗੇ, ਇੱਕ ਇੱਕ ਪੈਸਾ ਉੱਥੇ ਸੇਵਾ 'ਤੇ ਲੱਗਣਾ। ਜੋ ਸੰਤ ਬਾਬਾ ਇਕਬਾਲ ਸਿੰਘ ਜੀ ਬੜੂ ਸਾਹਿਬ ਵਾਲੇ ਅਕਾਲ ਯੂਨੀਵਰਸਿਟੀ ਦਾ ਬਹੁਤ ਵੱਡਾ ਪ੍ਰੋਜੈਕਟ ਦਾਸ ਨੂੰ ਜਦੋਂ ਦੱਸਿਆ, ਭਾਈ ਜਾਗਰ ਸਿੰਘ ਜੀ ਨੇ 5 ਅਰਬ ਰੁਪਏ ਦਾ ਇਹ ਪ੍ਰੋਗਰਾਮ ਜੋ ਪ੍ਰੋਜੈਕਟ ਹੈ, ਜੋ ਘਰ ਘਰ ਵੀ ਜਾ ਕੇ ਇਸ ਉਮਰ ਦੇ ਵਿੱਚ ਵੀ ਜਾ ਕੇ ਉਹ ਚੋਲੇ ਅੱਡ ਕੇ ਆਪ ਜੀ ਪਾਸੋਂ ਸੇਵਾ ਲਈ ਯਾਚਨਾ ਕਰਦੇ ਨੇ। ਗੁਰੂ ਕਿਰਪਾ ਕਰੇ, ਆਪ ਜੀ ਨੇ ਵੱਧ ਤੋਂ ਵੱਧ ਸੰਬੰਧੀ ਮਾਇਆ ਸਫਲ ਕਰਨੀ। ਇਹ ਪੰਥ ਦਾ ਕਾਰਜ ਹੈ ਕਿ ਆਪਾਂ ਨੇ ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਅਸੀਸਾਂ ਦੇ ਪਾਤਰ ਬਣਨਾ ਹੈ। ਸਾਰਿਆਂ ਦਾ ਧੰਨਵਾਦ। ਸਟੇਜ ਸੈਕਟਰੀ ਬਹੁਤ ਹੀ ਪਿਆਰ ਦਿੰਦੇ ਹਨ, ਸਤਿਕਾਰਯੋਗ ਬਾਬਾ ਇਕਬਾਲ ਸਿੰਘ ਜੀ ਬੜੂ ਸਾਹਿਬ ਵਾਲੇ, ਧੰਨ ਧੰਨ ਬਾਬਾ ਅਤਰ ਸਿੰਘ ਮਸਤਾਣੇ ਸਾਹਿਬ ਵਾਲੇ ਅਤੇ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀ ਮਿੱਠੀ ਪਿਆਰੀ ਯਾਦ ਵਿੱਚ ਗੁਰਦੁਆਰਾ ਗੁਰਸ਼ਰਦ ਪ੍ਰਕਾਸ਼ ਕਾਲਾਸ ਮਸਾਣਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 24 ਮਾਰਚ ਸਵੇਰ ਤੋਂ ਪ੍ਰੋਗਰਾਮ ਆਰੰਭ ਕੀਤੇ ਜਾਣੇ, ਜੋ 27 ਮਾਰਚ ਤੱਕ ਲਗਾਤਾਰ 4 ਦਿਨ ਇਸ ਸਾਲਾਨਾ ਗੁਰਮਤਿ ਸਮਾਗਮ ਸੋਹਾਣਾ ਸਾਹਿਬ ਵਿਖੇ ਹੋਣੇ ਹਨ। ਅਤਿ ਸਤਿਕਾਰਯੋਗ ਬਾਬਾ ਇਕਬਾਲ ਸਿੰਘ ਬੜੂ ਸਾਹਿਬ ਵਾਲੇ, ਉਹ ਵੀ ਸੀਸਾਂ ਦੇਣ ਲਈ ਹਰ ਸਾਲ ਪਹੁੰਚਦੇ ਹਨ। ਦਾਸ ਸਾਰਿਆਂ ਦਾ ਧੰਨਵਾਦ ਕਰਦਾ, ਉਹ ਪਿਆਰ ਨਾਲ ਲੱਗਦਾ ਪ੍ਰੋਗਰਾਮ ਸਰਵਣ ਕਰੀਏ ਜੀ। ਫੁੱਲਾਂ ਦੀ ਖਿਮਾ ਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।